बाद चो तो है भाई एटीएम तो गड्डी च पिया चाबी गलत ला के है चाबी गलत ला गए देख लो कितनी मेहनत लगती है कितना टाइम हो गया मेनू इत्थे बैठे नु तो लाइक तो कर दिया करो लाइक तो बनता है एक एक लाइक तो बनता है सवेर दे 11 बज गए रात मैं 10:30 बजे चंडीगढ़ आ गया सीगा पता नहीं की गल अज शरीर ना अज शरीर तड़ नहीं फटता पाया गा 2-3 बारी चाह पी ली होर बात पता नहीं ते एनक नाल इन्ना आराम मिलता भी लाउन जी नहीं करता गा अज कम जे है थानू गनाता मैं कम एक तो है टायरों का कम अपने एक शाकर का कम अपना एक जरा अपना डिस्प्ले सी जी स्क्रीन सी खराब हो चुकी है स्क्रीन जी खराब हो गई है जी क्या बात है हैं मजे वाली गल नहीं गई पर खराब पता नहीं रब जाने की होया तो कल तो हैंग ही होगी मतलब जो 80-90 स्पीड तो होंगी ना वो तो पता नहीं की होता आपे ही स्क्रीनशॉट ले जाती है आपे ही फॉरवर्ड करी जाती है आपे गाने बदली जाती है चेंज करी जाती है बाद चो खड़ा पैंता है 5 मिनट फिर बाद चो बंद करके फिर उस तो बाद चलाना पैंता तो इस करके आपां फिट नहीं आएगी आप बथेरा बेचारी चाना रखा सीगा पर अगली दे लक्षण कहिंदे अगली दा कहिंदी भी मैं नहीं रुकना तेरे मैं तो चली हाँ आप कांटा मारता कहिंदी मैं नहीं रुकती इत्थे मैं तो जन्नी हाँ इत्थों तो हुण ओह कुलदीप दे घरे जाने तो उन्होंने लवाने पहले तो उस तो बाद चलते हैं दूजे गड्डी दे काम कराने वास्ते जरूरी है भाई गड्डी दे इक टायर तारा कढ़ी जांदा दोपहर के 2 बज गए तो शरीर ना ठीक नहीं सीगा तो मैं जाना तो कुलदीप को सीगा फिर उस तो बाद इत्थे अज धुप सोहनी निकली है तो फिर इत्थे कंबल लैके उपर ना कोठे ते पै गया आके 1.5-2 घंटे हो गए तो हुण जाके सैट होया मैं नींद बहुत सोहनी आई सीगी तो इन्नी कि फोन आ गया चलो चलते फिर अगले काम करते हैं ट्राईपॉड कित्थे अपने आ पिया की लाइट अच्छा ये सस्ती होंगी है भी दिस जे अपन पता नहीं सी भाई अच्छा लाइट जगती रहेगी चार्जर भी चलता रहेगा साइकिल पासे कर दी अगे खड़ा फिलहाल मैं ठीक है भी अगे ना कुछ इंप्रूवमेंट हैगी है बट गोली लई एक फिलहाल की करन चले हैं भी जिहड़ी आ चीज़ अपनी स्क्रीन ये अपना साथ छड्ड गई है ठीक है हुण तां अपने कोल ऐ चली जांदी है बट ये बाद चो जदों गड्डी तुरदी है तो प्रॉब्लम जांदी है मेरे को जो वीडियो पई हुई तो मैं तुहानूं शो करूँगा हुण कुलदीप कोल चलने कुलदीप कहिंदा आ जा तो आपां इहनूं ला दिंदे आ तो अपना जिहड़ा प्रीवियस जिहड़ा हैगा पुराना सिस्टम हैगा वह ला दिंदे आ हुण कुलदीप कोल चलने उस तों बाद जिहड़ा शाकर दिखा के लिआउणे गड्डी दे सिस्टम तां घरे पिआ उहनूं तां ले आईए चलो भाई तेरी वारी आ गई है तू ही साडा साथ दे सकदा होर नहीं कोई दे सकदा फिर अपनी गड्डी दे उह तां जमा ही पता नहीं क्यों उहदे दिखाउणा शाकर उहन च प्रॉब्लम लगदी है एक साइड तों घसा गिआ उह ते आह टायर तां फिलहाल ठीक है ये चल जूगा बट हुण चलाउणे नहीं गे दोनों का कम करवाना हुण चेंज ही करवाने सारे हौली हौली तोरांगे तां जो गड्डी गर्म हो जाए ठंड दे विच गड्डी भी काफ़ी गर्म करनी पैंदी है कुलदीप रहिंदा कलोनी दे विच ते कलोनियां दा नज़ारा ही वखरा हुंदा यार किड्डी शांति है पहली गल तां ते फिर एक गल है सेफ्टी बहुत हुंदी है एक गल होर है कुलदीप नूं हॉर्न मार ते बाहर ही नहीं आउंदा पिया आ रहा बंदा साडा आ रहा ये रसोई च की बना रहे हैं छोले की सब्जी बनी छोले सब्जी बट ये हम बना नहीं रहे आप चाहते हैं कि मैं सरका करके देना मम्मी या फिर हम बना लेंगे ये साडा बंदा बहुत सोना कुक है ठीक है बहुत चंगा कुक है सोना होता कि चंगा होता वधिया वधिया होता है ना वधिया होता है एक दिन मैं आपकी घर नहीं दिखा दी तो मेरा रहना कहीं नहीं उन्होंने कहना है एक हफ्ता तो भी जी करे करो हां वेले फोन जी लेके तेरे पे हो ਤੁਸੀਂ ਵੀ ਕੰਮ ਕਰੇਗਾ ਮੇਰੀ ਖੈਰ ਨਹੀਂ ਹਾਂ ਇਸ ਕਰਕੇ ਇਹ ਵੀਡੀਓ ਤੋਂ ਦੂਰ ਰੱਖੀ ਭਰਜਾਈ ਨੂੰ ਹੋਰ ਸੁਣਾ ਕੇ ਰਹੇ ਭਰਜਾਈ ਤਾਂ ਧੰਨ ਧੰਨ ਹੋਣੀ ਹੈ ਵੀ ਜਿਹਨੇ ਇਸ ਮੁੰਡੇ ਨਾਲ ਵਿਆਹ ਕਰਾਇਆ ਕਿ ਨਹੀਂ ਹੈ ਤਾਂ ਸੌਖੀ ਹੋਣੀ ਆ ਵੀ ਸਬਜ਼ੀ ਸੁਜੀ ਚੀਰ ਲੈਣੀ ਆ ਜਦੋਂ ਬਣੀ ਪੈਂਦੀ ਆ ਉਹ ਤਾਂ ਫੋਨ ਕਰਕੇ ਪੁੱਛ ਲੈਂਦੀ ਆ ਹਾਂਜੀ ਸਬਜ਼ੀ ਬਣੀ ਚਲੋ ਆ ਜਾ ਹੁਣ ਲੈਣ ਆ ਜਾ ਇਹਨੂੰ ਅਸੀਂ ਪੱਕਾ ਹੀ ਫਿਕਸ ਕਰਤਾ ਸੀਗਾ ਵੀ ਇਹ ਨਹੀਂ ਲੈਂਦਾ ਹੁਣ
बट पता नहीं सीगा भी आई नहीं छेती, पता नहीं तैनू गुस्सा लग गया कि ओनू बाली काली सी भी मैं नहीं तेरी गड्डी च रहना है हूँ थोड़े दोनों चो पता नहीं कि शरारत है भी थोड़े दोनों की बनी नहीं एक दूजे। चलो भाई इन्ना की साथ सीगा डिस्प्ले नाल असी रीसेट मार के भी वेख लिया सीगा पर वो वर्क नहीं की रीसेट मार के भी। सो फाइनली क्लीयर हो चुके धन्यवाद तेरा बहुत बहुत भाई। हूँ चलें असं बाजार शाकर का दिखा के आईए तो फिलहाल फिट हो चुका ठीक हो गया तो ब्लूटूथ कनैक्ट करके देखते हैं भी सही चलता कि नहीं चलता। बाकी ओके रिपोर्ट है कोई एड्डी गल नहीं गी कनैक्टर ही होंगे वो चेंज करने होंगे। हम डिस्प्ले वॉस करनी जी पिछे पई है अज पता नहीं शरीर उमें सैट नहीं गा ना तो जिमें जिमें गड्डी उतरी तो वार बार बैठ जाइना तो वो थोड़ी जी दिक्कत आँगी दिक्कत आ रही है तेरे बाई में थोड़े बाई में दिक्कत आ रही है। बुखार होना भी चंगी गल है क्योंकि बुखार एक यहोजी चीज़ है जी बॉडी चो एक बार बुखार मतलब सारी गंद पिल नूं कढ दिंदा पता नहीं कोई सिस्टम हुंदा मैनूं हुण ध्यान नहीं गा भी बुखार जदों हुंदा चंगा हुंदा भी बुखार हो जाएगा बॉडी रिलैक्स फील करती है। उस तों बाद कुलदीप वापस करन गया बस सिस्टम मैं अगे तो सिस्टम नहीं लवाउंदा गा एक्सपीरियंस हो गया मैनूं यार वो प्रॉब्लम भी बहुत दई जांदा सीगा कुलदीप गड्डी इत्थे ला दूगा फिर असीं इकट्ठे हुण शाकर देखण जावांगे शाकर दिखाण जावांगे देखण नहीं आना इधर ला पता नहीं ये टायरां दे ग्राउंड देखो तो तारां निकलन वालियां हैं हैं टायर दा परले ओ टायर दा बाड़ा कसया बना ओदा ओदा कसया ही बाड़ा गया पिछला टायर बहुत चल गए भाई 90000 चल गया बहुत वड्डा टायर है मार दूं ना तो कुछ ही नहीं गा ਜਗਾਈ ਹੋਈ ਆ ਹੈ ਨਾ ਕੁਛ ਨਹੀਂ ਕੀਤਾ ਬਾਈ ਮੈਂ ਕੁਛ ਨਹੀਂ ਕਰਾਇਆ ਗੱਡੀ ਦੇ ਵਿੱਚ ਸ਼ਾਕਰਾਂ ਇਹ ਕੋ ਫਲਟ ਨਹੀਂਗਾ ਪਹਿਲੇ ਜੇ ਅਲਾਈਨਮੈਂਟ ਕਰਵਾ ਲਈਏ ਨਾ ਜਿਹੜੇ ਨਵੇਂ ਪਾਣੇ ਨਾਲ ਦੀ ਨਾਲ ਕਰਵਾ ਲਈ ਉਹ ਨਹੀਂ ਚੱਲਦੇ ਪਏ ਟਾਇਰ ਇਥੇ ਇਹ ਤਾਂ 90000 ਚੱਲ ਚੁੱਕੇ ਨੇ ਇੱਥੇ ਨਹੀਂ ਇੱਥੇ ਨਹੀਂ ਪਹਿਲਾਂ ਉਹ ਅੱਗੇ ਸੀਗੇ ਐ ਕਰਕੇ ਪਲਟੀ ਪਲਟੀ ਮਾਰ ਕਿੰਨੀ ਦੇਰ ਹੋ ਗਈ ਲਾਇਆ ਨੂੰ ਕਿੰਨੀ ਚੱਲ ਗਈ ਉਸ ਤੋਂ ਬਾਅਦ ਨਾ ਤਾਂ ਮੈਨੂੰ ਆਈਡੀਆ ਨਹੀਂ ਮੇਰੇ ਖਾਂ 40000 ਚੱਲ ਗਈ ਹੋਣੀ ਪਿੱਛੇ ਹਾਂ ਮੈਨੂੰ ਪਤਾ ਕੀ ਪ੍ਰੋਬਲਮ ਸੀਗੀ ਗੱਲ ਹੈ ਉਹ ਦੇਖੋ ਉਧਰਲੀ ਗੁੱਡੀ ਸਹੀ ਪਈ ਆ ਇੱਧਰ ਨਹੀਂ ਕਸੀ ਜਿਹੜੀ ਜੋ ਬਿਲਕੁਲ ਨਵੀਂ ਡਿਜ਼ਾਇਰ ਗੱਡੀ ਬੰਦਾ ਲੈ ਬਿਲਕੁਲ ਜਮਾ ਨਵੀਂ ਅੱਛਾ ਜੀ ਉਹ ਵੀ ਪੈਰ ਐ ਚੱਕੀ ਤੇ ਨਹੀਂ ਆ ਹੁਣ ਤੁਹਾਡੇ ਵੱਲੋਂ ਮਤਲਬ ਓਕੇ ਆ ਨੌਕਰ ਦਾ ਵੀ ਬਹੁਤ ਹੈ ਨੌਕਰ ਦਾ ਸਹੀ ਕੰਮ ਕਰਦੇ ਤੁਹਾਡੀ ਕੋਈ ਸੇਵਾ ਭਾਈ ਜੀ ਬਹੁਤ ਸ਼ੁਕਰੀਆ ਜੋ ਚਾਹ ਪੀਣ ਦੀ ਧੰਨਵਾਦ ਜੀ ਠੀਕ ਭਾਈ ਥੈਂਕ ਯੂ ਜੀ ਇਹ ਭਾਈ ਚੈਣਾ ਭਾਈ ਚੈਣੇ ਬਾਈ ਦੀ ਦੁਕਾਨ ਉਹ ਸਾਹਮਣੇ ਆ ਮੈਨੂੰ ਇਹਦੇ ਬਾਰੇ ਕਿਉਂ ਦੱਸਦਾ ਪਿਆ ਕਿਉਂਕਿ ਬਾਈ ਬਿਲਕੁਲ ਸਹੀ ਰਹਿ ਦਿੰਦਾ ਗਲਤ ਰਹਿ ਨਹੀਂ ਦਿੰਦਾ ਮੈਨੂੰ ਪਹਿਲਾਂ ਵੀ ਕਿਸੇ ਨੇ ਕਿਹਾ ਸੀਗਾ ਤੂੰ ਆਪਾਂ ਚੱਲਦੇ ਟੈਰਾਂ ਵਾਲੇ ਕੋਲੇ ਟੈਰਾਂ ਵਾਲੇ ਕੋਲੇ ਹਨਾ ਠੀਕ ਹੈ ਜਿੱਦਣ ਕਿਤੇ ਬਾਹਰ ਜਾਂ ਕਿਤੇ ਨਿਕਲਦੇ ਆ ਨਾ ਤੇ ਬਹੁਤ ਨੌਲੇਜ ਮਿਲਦੀ ਆ ਆਹੀ 6 ਨੰਬਰ ਆ ਬਣਾ ਆ 6 ਨੰਬਰ ਦੁਕਾਨ ਕੁਲਦੀਪ ਦਵਾਈ ਲੈਣ ਆਇਆ ਵੀ ਕਹਿੰਦਾ 2500 ਦੀ ਦਵਾਈ 1000 ਰੁਪਏ 'ਚ ਮਿਲਦੀ ਆ ਇਹ ਸਰਕਾਰੀ ਜਿਹੜੀ ਦਿੱਲੀ ਵਾਲੀ ਸਕੀਮ ਨਹੀਂ ਹੈਗੀ ਜਨ ਔਸ਼ਧੀ ਉਹੀ ਹੈ ਕਿਉਂਕਿ ਮੰਮਾ ਦੀ ਜਿਹੜੀ ਸ਼ੂਗਰ ਵਾਲੀਆਂ ਜਿਹੜੀਆਂ ਪਿੰਨਾਂ ਉਹ ਉੱਥੋਂ ਹੀ ਮਿਲਦੀ ਇੱਥੋਂ ਨਹੀਂ ਮਿਲਦੀਆਂ ਸੀਗੀਆਂ ਹੁਣ ਇੱਥੋਂ ਹੀ ਮਿਲਣ ਲੱਗ ਗਈਆਂ ਅਤੇ ਸਰਕਾਰੀ ਸ਼ੋਪ ਪਈ ਇਹ ਅਤੇ ਇੱਥੋਂ ਆ ਕੇ ਦਵਾਈ ਲੈ ਸਕਦੇ ਹਾਂ ਬਹੁਤ ਸਸਤੀ ਹੈ ਕਿੰਨੀ ਸਸਤੀ ਮਿਲਦੀ ਹੈ ਬਹੁਤ ਸਸਤੀ ਮਿਲਦੀ ਹੈ ਇੰਨਾ ਪੈਸਾ ਵੱਜ ਜਾਂਦਾ ਵੀ ਬੰਦਾ ਰੈਸਟੋਰੈਂਟ ਜਾ ਕੇ ਰੋਟੀ ਖਾ ਸਕਦਾ ਨਹੀਂ ਮੈਨੂੰ ਇਸ ਗੱਲੋਂ ਪਕਾਈ ਕਰਨੀ ਪੈਂਦੀ ਸੀ ਜਦੋਂ ਮੈਨੂੰ ਏਅਰਪੋਰਟ ਜਾਣਾ ਪੈਂਦਾ ਸੀ ਨਾ ਅਤੇ ਉਦੋਂ ਮੰਮੀ ਕਹਿੰਦੇ ਸੀ ਕਿ ਮੈਨੂੰ ਪਿੰਨਾਂ ਲਿਆ ਦੀ ਪੁੱਤ ਪਿੰਨਾਂ ਲਿਆ ਦੀ ਹੈ ਅਤੇ ਉਦੋਂ ਫਿਰ ਦਿੱਲੀ ਦਾ ਟ੍ਰੈਫਿਕ ਜੱਪ ਜਾਂਦਾ ਸੀ ਬੰਦਾ ਯਾਰ ਜਾਣਾ ਵੀ ਉਹ ਬੰਗਲਾ ਸਾਹਿਬ ਤੋਂ ਮਤਲਬ ਕਨੌੜ ਪਲੇਸ ਕੋਲੋਂ ਜਾਣਾ ਪੈਂਦਾ ਸੀਗਾ ਉੱਥੇ ਮਿਲਦੀ ਸੀਗੀ ਜਨ ਔਸ਼ਧੀ ਸੈਂਟਰ ਅਤੇ ਆਹ ਤਾਂ ਸਵਰਗ ਵਾਲਾ ਕੰਮ ਹੋ ਗਿਆ ਚਲੋ ਇੱਕ ਫਾਇਦਾ ਹੋ ਗਿਆ ਆਪਣਾ 50 ਰੁਪਏ ਦਾ ਪੱਤਾ ਸਾਨੂੰ 20 ਰੁਪਏ 'ਚ ਮਿਲ ਗਿਆ ਏਸਿਡ ਦਾ ਕੈਪਸੂਲ ਜਿਹੜਾ ਦੇਖਦੇ ਹਾਂ ਭਾਈ ਗਰਮ ਕੰਮ ਕਰਦਾ ਕਿ ਨਹੀਂ ਕਰਦਾ ਸਰਕਾਰੀ ਕੰਮ ਵੈਸੇ ਘੱਟ ਹੀ ਕੰਮ ਕਰਦੇ ਹੁੰਦੇ ਆ ਦੇਖੋ ਕੈਪਸੂਲ ਕਰਦਾ ਕਿ ਨਹੀਂ ਕਰਦਾ ਜਿਹੜੇ ਜਾਣ ਨਾਲ ਤੂੰ ਆਇਆ ਕਮਾਲ ਹੀ ਕਰਦੀ ਚੱਲ ਗਿਆ ਹੁਣ ਠੀਕ ਹੈ ਵੀਰੇ ਥੈਂਕ ਯੂ ਓਕੇ ਤਾਂ ਕੁਲਦੀਪ ਨੇ ਤਾਂ ਨਾ ਪਤਾ ਨਹੀਂ ਕਿ ਅੱਧਾ ਘੰਟਾ ਹੋ ਗਿਆ ਨਾ 2500 ਦੀ ਦਵਾਈ ਆਈ ਸੀਗੀ ਜਿਹੜੀ ਇਸ ਟਾਈਮ ਬੱਚੀ ਫਿਰ ਵੀ ਰੀਜਨਲ ਲੈ ਕੇ ਵੀ ਰਹਿ ਗਈ ਸਾਰੀ 1300 ਦੀ 1300 ਦੀ ਰਹਿ ਗਈ ਟਾਇਰ ਪਾਉਣ ਲੱਗਿਆ ਮਨੀਸ਼ ਤੋਂ ਇਹ ਗੱਲ ਕਲੀਅਰ ਹੋ ਚੁੱਕੀ ਆ ਇੱਕ ਤਾਂ ਹੋਰ ਪਾਉਂਦੇ ਨੇ ਵਿਚਾਰੇ ਹੋ ਗਏ ਚੱਕਣ ਵਾਲਾ ਪਾਉ ਹੋ ਗਿਆ ਕਲੀਅਰ ਕਿ ਆਪਣੇ ਕੋਲ ਫੈਲਕਣ ਹੀ ਫੇਰ ਪਾਉਣ ਲੱਗਿਆ ਵੀ ਉਹਦੀ ਗਰੰਟੀ ਹੈ 3 ਸਾਲ ਦੀ ਜੋ ਮਰਜ਼ੀ ਹੋ ਜਾਵੇ ਕੱਟੇ ਵੱਡੇ ਜੋ ਮਰਜ਼ੀ ਹੋ ਜਾਵੇ 3 ਸਾਲ ਦੀ ਗਰੰਟੀ ਹੈ 3 ਸਾਲ ਦਾ ਟਾਇਰ ਚੱਲਦਾ ਨਹੀਂ ਆਪਣਾ
ਘੱਟ ਹੀ ਚੱਲਦਾ। ਸੋ ਚਾਰੇ ਟਾਇਰ ਇੱਕ ਸਟਿਪਣੀ ਮੇਰੀ ਜਿਹੜੀ ਬਿਲਕੁਲ ਨਵੀਂ ਪਈ ਸੀ ਜਿਵੇਂ ਰਖਾਈ ਸੀ ਨਾ ਉਵੇਂ ਹੀ ਪਈ ਹੈ ਅਤੇ ਉਹ ਫਿਰ ਇੱਕ ਪਹਿਲਾਂ ਵਾਲਾ ਨਵਾਂ ਟਾਇਰ ਪਿਆ ਜਿਹੜਾ ਸਟਿਪਣੀ 'ਚ ਉਹ ਹੋ ਗਿਆ ਅਤੇ ਤਿੰਨ ਟਾਇਰ ਨਵੇਂ ਪਾਉਣ ਲੱਗਿਆ ਅਤੇ ਇਹਨਾਂ ਦੋਨਾਂ ਜਿਹੜੇ ਅਗਲੇ ਦੋ ਟਾਇਰ ਵਧੀਆ ਸੀਗੇ ਇਹਨਾਂ 'ਚ ਦੋ ਟਾਇਰ ਮੈਂ ਦੋਨਾਂ ਵਿੱਚੋਂ ਇੱਕ ਸਟਿਪਣੀ ਰਖਾ ਦੂੰਗਾ ਅਤੇ ਗੱਡੀ ਓਕੇ ਹੋ ਗਈ। ਯਾਰ ਮੈਂ ਸ਼ਾਕਰ ਵੀ ਚੈੱਕ ਕਰਾ ਕੇ ਆਇਆ ਫਿਰ ਵੀ ਉਹ ਟਾਇਰ ਦਾ ਹਾਲ ਕਿਉਂ ਆਇਆ ਕੋਈ ਆਈਡੀਆ ਹੈਗਾ ਮਨੀਸ਼? ਕੁਲਚੇ ਖਾਣੇ ਇਹਨੂੰ ਕੁਲਚਾ ਖਵਾਉਣਾ ਮੈਂ ਇਹ ਭੱਜਿਆ ਫਿਰਦਾ ਉੱਧਰ ਉਹ ਭਰਾਵਾ ਦੋ ਕੁਲਚੇ ਖਵਾ ਦੇ ਦੋ ਕੁਲਚੇ ਖਵਾ ਦੇ ਹਾਂ ਭੁਜੀ ਵਾਲੇ ਖਾਵਾਂਗੇ ਭਰਾਵਾ ਭੁੱਖ ਬਹੁਤ ਲੱਗੀ ਆ ਜਦੋਂ ਘਰੋਂ ਨਿਕਲਦੇ ਉਦੋਂ ਭੁੱਖ ਨਹੀਂ ਲੱਗਦੀ ਤਾਂ ਕੁਲਚਿਆਂ ਨੂੰ ਵੇਖ ਕੇ ਪਤਾ ਨਹੀਂ ਕਿਉਂ ਭੁੱਖ ਲੱਗਣਾ ਕਹਿੰਦੇ ਬਹੁਤ ਸਵਾਦ ਸੀ ਨਜ਼ਾਰਾ ਆ ਗਿਆ। ਚਲੋ ਪੇਟ ਪੂਜਾ ਹੋ ਗਈ ਆ ਹੁਣ ਕੁਲਦੀਪ ਨੂੰ ਉਹਦੀ ਗੱਡੀ ਕੋਲ ਛੱਡਿਆ ਵਾ ਅਤੇ ਆ ਕੇ ਫਿਰ ਮੈਂ ਟਾਇਰ ਪਵਾ ਲੈਂਦਾ ਟਾਇਰ ਤਾਂ ਪਾਈ ਜਾਂਦੇ ਆ ਆਪਣਾ ਕੰਮ ਹੈ ਮੋਟਰਸਾਈਕਲ ਚਲਾ ਬੜੇ ਚਾਹ ਜਾਣਾ ਤੂੰ ਮੋਟਰਸਾਈਕਲ ਫੜ ਕੇ ਰੱਖ ਮੈਂ ਪੈਸੇ ਡੱਕ ਲਿਆ ਬਸ ਆਇਆ ਬਈ ਏਟੀਐਮ ਦਾ ਗੱਡੀ 'ਚ ਪਿਆ ਯਾਰ ਤਾਂ ਕੁਲਚੇ ਖਾ ਕੇ ਦਿਮਾਗ ਲੈ ਚਾਬੀ ਗਲਤ ਲਾ ਗਏ ਸ਼ਾਬਾਸ਼ ਤੇਰੇ ਭਰਾਵਾ ਤੂੰ ਸਾਨੂੰ ਸਪਲੈਂਡਰ ਹੀ ਕਿਹਾ ਸੀਗਾ ਗਲਤ ਫਹਿਮੀ ਕੁਛ ਐ ਹੋ ਗਈ ਵੀ ਜਿਹੜਾ ਮਨੀਸ਼ ਦਾ ਮੋਟਰਸਾਈਕਲ ਆ ਉਹ ਖੜਾ ਤੇ ਚਾਬੀ ਜਿਹੜੀ ਇਹਨੂੰ ਲੱਗ ਗਈ ਮੋਟਰਸਾਈਕਲ ਕਿਸੇ ਹੋਰ ਦਾ ਹੀ ਅੱਗੇ ਲੈ ਗਏ ਸੀ ਚਾਹ ਵੇਖਿਆ ਹੀ ਨੀ ਉਧਰ ਉਹ ਵੀ ਨੀ ਬੋਲਿਆ ਉਹ ਆਪਦੇ ਕੰਮ ਚ ਧਿਆਨ ਵੈਸੇ ਮੈਨੂੰ ਅੱਜ ਉਮੀਦ ਨਹੀਂ ਸੀਗੀ ਵੀ ਅੱਜ ਮੈਂ ਗੱਡੀ ਦਾ ਇਹ ਟਾਇਰ ਪਵਾ ਦੂੰਗਾ ਕਿਉਂਕਿ ਸਵੇਰੇ ਸਵੇਰੇ ਬੋਡੀ ਇੰਨਾ ਬੋਡੀ ਥੋੜ੍ਹੀ ਵੀਕ ਸੀਗੀ ਪਰਮਾਤਮਾ ਦੀ ਕਿਰਪਾ ਨਾਲ ਅੱਜ ਹੋ ਗਿਆ ਕੰਮ ਬੈਲੈਂਸਿੰਗ ਹੋਈ ਜਾਂਦੀ ਹੈ ਅਤੇ ਇਸ ਤੋਂ ਬਾਅਦ ਕਲੀਅਰ ਹੈ ਬਸ ਟਾਇਰ ਨਵੇਂ ਕੱਸਤੇ ਆ ਬਸ ਥੱਲੇ ਲਾਉਣ ਵਾਲੀ ਰਹਿ ਗਈ ਗੱਡੀ ਸੋ ਫਾਈਨਲੀ ਆਹ ਆਪਣੇ ਕੋਲ ਹੈਗਾ ਵਾਰੰਟੀ ਕਾਰਡ ਇਹਦੇ ਨਾਲ ਆਪਾਂ ਨੂੰ ਗਰੰਟੀ ਮਿਲੂਗੀ ਕੱਲ੍ਹ ਨੂੰ ਕੁਛ ਵੀ ਹੋ ਜਾਵੇ ਟਾਇਰ ਨੂੰ ਅਤੇ ਟਾਇਰ ਪਵਾ ਲਏ ਆ ਚਾਰੇ ਟਾਇਰ ਦੇਖ ਲਓ ਪੈਸਾ ਤੇ ਲੱਗ ਜੇਬ 'ਚ ਨਹੀਂ ਗਾ ਤਾਂ ਟਾਇਰਾਂ ਪਵਾਈ ਜਾਂਦੇ ਦੱਸ ਕਮਾਲ ਹੈ ਨਾ ਪਰਮਾਤਮਾ ਦੀ ਮਿਹਰ ਹੈ ਮਤਲਬ ਪਰਮਾਤਮਾ ਆਪੇ ਸਾਰੇ ਕੰਮ ਕਰੀ ਜਾਂਦਾ ਕੁਲਦੀਪ ਪਹਿਲਾਂ ਤਾਂ ਪਰਸਾਂ ਦੇ ਉੱਥੇ ਭੁੱਲ ਗਿਆ ਗੱਡੀ ਦੇ ਵਿੱਚ ਵੀ ਪੈਕ ਢਾਉਣ ਵਾਸਤੇ ਅਤੇ ਹੁਣ ਜਿਹੜੀ ਦਵਾਈਆਂ ਲਈਆਂ ਸੀਗੀਆਂ ਅਤੇ ਉਹ ਮੇਰੀ ਗੱਡੀ 'ਚ ਭੁੱਲ ਗਿਆ ਹੁਣ ਕੁਲਦੀਪ ਨੂੰ ਦਵਾਈ ਦੇ ਕੇ ਆਉਣੀ ਆ ਉਸ ਤੋਂ ਬਾਅਦ ਜਾਂਦੇ ਘਰੇ ਪਤਾ ਕਿ ਜਿਹੜੇ ਪੁਰਾਣੇ ਟਾਇਰ ਸੀ ਉਹ ਵਾਜ ਕਰਦੇ ਸੀਗੇ ਅਤੇ ਨਵੇਂ ਟਾਇਰ ਪਵਾ ਦੇ ਅਤੇ ਗੱਡੀ ਦੀ ਵਾਜ ਵੀ ਸਾਰੀ ਬੰਦ ਹੋ ਜਾਂਦੀਆਂ ਅਤੇ ਪਰਸਾਂ 'ਚ ਹਾਂ ਬਈ ਲੈਨਮੈਂਟ ਕਰਾਉਣੀ ਤਾਂ ਭੁੱਲ ਹੀ ਗਿਆ ਲੈਨਮੈਂਟ ਕਰਾਉਣੀ ਹੁਣ ਆਪਣਾ ਲੈਨਮੈਂਟ ਦਾ ਕੰਮ ਰਹਿ ਗਿਆ ਹੁਣ ਆਪਾਂ ਪਹਿਲਾਂ ਲੈਨਮੈਂਟ ਕਰਾਵਾਂਗੇ ਫਿਰ ਕੁਲਦੀਪੁਰ ਚੱਲਾਂਗੇ ਨਾਈਟ੍ਰੋਜਨ ਪਾਉਣ ਲੱਗੇ ਨਾਈਟ੍ਰੋਜਨ ਆਪਾਂ ਮੈਂ ਕਿਹਾ ਹੁਣ ਟਾਇਰ ਨਵੇਂ ਪਵਾਈਏ ਨਾਈਟ੍ਰੋਜਨ ਹਵਾ ਵੀ ਪਵਾ ਦਿੰਦੇ ਹਾਂ ਫਾਇਦਾ ਹੁੰਦਾ ਲੈਨਮੈਂਟ ਕਰਾ ਕੇ ਕੁਲਦੀਪ ਕੋਲ ਆ ਚੁੱਕੇ ਕੁਲਦੀਪ ਨੂੰ ਦਵਾਈ ਦੇ ਕੇ ਫ੍ਰੀ ਆਪਾਂ ਕਿਆ ਬਾਤ ਆ ਜੀ ਅਤੇ ਅੱਜ ਦਾ ਦਿਨ ਠੀਕ ਲੰਘ ਗਿਆ ਹੁਣ ਠੀਕ ਹਾਂ ਮੈਂ ਯਾਰ ਮਤਲਬ ਐਂ ਫੁਰਤੀ ਜਿਹੀ ਚਾਹੀਦੀ ਹੈ ਬੰਦੇ ਵਿੱਚ ਵੀ ਭੱਜਦਾ ਰਹੇ ਤਾਂ ਚੰਗਾ ਸੋਹਣਾ ਲੱਗਦਾ ਸੋ ਫਾਈਨਲੀ ਘਰ ਆ ਗਏ ਅਤੇ ਸਾਰਾ ਕੰਮ ਕਲੀਅਰ ਹੋ ਗਿਆ ਟਾਇਰ ਪਵਾ ਲਏ ਸ਼ੱਕਰ ਵੀ ਚੈੱਕ ਕਰਾ ਲਿਆ ਅਤੇ ਲੈਨਮੈਂਟ ਵੀ ਹੋ ਗਈ ਤਾਂ ਠੀਕ ਹੈ ਫਿਰ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ ਬਹੁਤ ਬਹੁਤ ਧੰਨਵਾਦ ਥੈਂਕ ਯੂ ਵੈਰੀ ਮੱਚ ਰੱਬ ਰੱਖਾ ਜੀ